ਪਾਕਿਸਤਾਨ ਵੱਲੋਂ ਕੀਤੀ ਗਈ ਗੋਲਾਬਾਰੀ ਦੇ ਵਿੱਚ ਗੰਭੀਰ ਜ਼ਖਮੀ ਹੋਏ ਕਰਮਜੀਤ ਸਿੰਘ ਦੀ ਮ੍ਰਿਤਕ ਦੇ ਭਾਰੀ ਸੁਰੱਖਿਆ ਫੋਰਸ ਅਤੇ ਇਲਾਕੇ ਦੇ ਲੋਕਾਂ ਦੀ ਹਾਜ਼ਰੀ ਵਿੱਚ ਮ੍ਰਿਤਕ ਦੇ ਜੱਦੀ ਪਿੰਡ ਚਨੇਰ ਪਹੁੰਚੀ, ਜਿੱਥੇ ਜ਼ਿਲ੍ਹਾ ਅਧਿਕਾਰੀਆਂ, ਵਿਧਾਇਕ ਡਾਕਟਰ ਹਰਜੋਤ ਕਮਲ ਸਮੇਤ ਭਾਰੀ ਪੁਲਿਸ ਫੋਰਸ ਪਹੁੰਚੀ। ਇਸ ਮੌਕੇ ਵਿਧਾਇਕ ਡਾਕਟਰ ਹਰਜੋਤ ਕਮਲ ਨੇ ਕਿਹਾ ਕਿ ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਨੇ ਤੇ ਪੰਜਾਬ ਸਰਕਾਰ ਵੱਲੋਂ ਸ਼ਹੀਦ ਦੇ ਪਰਿਵਾਰ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਜਾਵੇਗੀ। ਇਸ ਦੌਰਾਨ ਸ਼ਹੀਦ ਦਾ ਸਰਕਾਰੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਬੜੀ ਮਾੜੀ ਗੱਲ ਹੋਈ ਆ। ਅੱਜ ਥੋੜ੍ਹੇ ਦਿਨਾਂ ਦੇ ਵਿੱਚ ਹੀ ਮੋਗੇ ਜ਼ਿਲ੍ਹੇ ਦਾ ਸਾਡਾ ਦੂਸਰਾ ਨੌਜਵਾਨ ਜਿਹੜਾ ਧਰਮਕੋਟ ਹਲਕੇ ਦਾ ਸ਼ਹੀਦ ਹੋ ਗਿਆ। ਔਰ ਮੈਂ ਸਮਝਦਾ ਕਿ ਪਾਕਿਸਤਾਨ ਨੂੰ ਇਹ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਦੁਸ਼ਮਣੀ ਦੇਸ਼ਾਂ ਦੀ ਹੁੰਦੀ ਆ ਇੱਕ ਦੂਜੇ ਦੇ ਨਾਲ, ਪਰ ਇਹ ਜਿਹੜੇ ਨੌਜਵਾਨ ਨੇ ਦੋਨੇ ਹੀ ਪਾਸੇ ਮਾਵਾਂ ਦੇ ਪੁੱਤ ਜਿਹੜੇ ਆ ਉਹ ਪਤਾ ਨਹੀਂ ਕਿਸ ਭੇਂਟ ਦੇ ਵਿੱਚ ਚੜ ਜਾਂਦੇ ਆ। ਔਰ ਉੱਧਰਲੇ ਫੌਜੀਆਂ ਨੂੰ ਵੀ ਪਤਾ ਕਿ ਗਾਂਹ ਮਰਨ ਵਾਲਾ ਜਿਹੜਾ ਉਹ ਵੀ ਕਿਸੇ ਮਾਂ ਦਾ ਉਹਨਾਂ ਵਰਗਾ ਪੁੱਤ ਫੌਜੀ ਹੋਊਗਾ। ਇਹ ਪਾਕਿਸਤਾਨ ਦੀ ਸ਼ੁਰੂ ਤੋਂ ਕਵਾਇਤ ਰਹੀ ਹੈ, ਜਦੋਂ ਵੀ ਦੋਸਤੀ ਦੀ ਗੱਲ ਕਰਦਾ ਉਹਦੇ ਵਿੱਚ ਕੋਈ ਨਾ ਕੋਈ ਇਹੋ ਜਿਹੀ ਹਰਕਤ ਕਰ ਦਿੰਦਾ। ਪਰਮਾਤਮਾ ਸਮੱਤ ਬਖਸ਼ੇ ਉਹਨਾਂ ਨੂੰ। ਅੱਜ ਵੀ ਇੱਕ ਪਾਸੇ ਕੋਰੀਡੋਰ ਲਾਂਘੇ ਦੀਆਂ ਗੱਲਾਂ ਚੱਲ ਰਹੀਆਂ ਔਰ ਦੂਜੇ ਪਾਸੇ ਕ੍ਰੋਸ ਬਾਰਡਰ ਫਾਇਰਿੰਗ ਜਿਹੜੀ ਹੈ ਉਹਨੇ ਸਾਡਾ ਇੱਕ ਹੋਰ ਨੌਜਵਾਨ ਜਿਹੜਾ ਉਹ ਮੌਤ ਦੇ ਦੈਂਤ ਨੇ ਨਿਕਲ ਲਿਆ। ਮੈਂ ਉਹਦੇ ਇਸ ਅਫਸੋਸ ਕਰਦਾ, ਸ਼ਰਧਾ ਦੇ ਫੁੱਲ ਭੇਂਟ ਕਰਦਾ। ਔਰ ਮੈਂ ਸਮਝਦਾ ਕਿ ਪਾਕਿਸਤਾਨ ਵਾਲਿਆਂ ਨੂੰ ਔਰ ਸਾਡੇ ਵਾਲੇ ਪਾਸਿਆਂ ਨੂੰ ਦੋਨਾਂ ਫੌਜੀਆਂ ਨੂੰ ਇਸ ਗੱਲ ਤੋਂ ਸਮੱਤ ਲੈਣੀ ਚਾਹੀਦੀ ਹੈ। ਵਾਹਿਗੁਰੂ ਕਿਰਪਾ ਕਰੇ, ਸਮੱਤ ਬਖਸ਼ੇ ਇਹਨਾਂ ਨੂੰ। ਕੋਡ ਆਫ ਕੰਡਕਟ ਲੱਗਿਆ ਵਿਆ, ਮੈਂ ਇਹੋ ਜਿਹੀ ਕੋਈ ਗੱਲ ਨਹੀਂ ਕਰਨੀ ਚਾਹੁੰਦਾ। ਹਾਂ, ਸਰਕਾਰਾਂ ਜੋ ਪਾਲਿਸੀਜ਼ ਬਣੀਆਂ ਵੀ ਆ ਉਹ ਜ਼ਰੂਰ ਉਹਨੂੰ ਇੰਪਲੀਮੈਂਟ ਕੀਤਾ ਜਾਊਗਾ ਜੀ। ਮੈਂ ਚੈੱਕ ਨਹੀਂ ਕੀਤਾ ਧਰਮਕੋਟ ਵਾਲੇ MLA ਸਾਹਿਬ, ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ। ਪਰ ਇੱਦਾਂ ਦੀ ਕੋਈ ਗੱਲ ਨਹੀਂ, ਸ਼ਹੀਦਾਂ ਦੀ ਸ਼ਹਾਦਤ ਨਾਲ ਕੋਈ ਸਰਕਾਰ ਖਿਲਵਾੜ ਨਹੀਂ ਕਰਦੀ। ਜਿਹੜਾ ਕੁਛ ਉਹਨੂੰ ਕਿਹਾ ਗਿਆ ਸੀਗਾ ਉਹ ਜ਼ਰੂਰ ਉਹ ਦਿੱਤਾ ਜਾਊਗਾ। ਔਰ ਜਿੱਥੇ ਕਿਤੇ ਵੀ ਮੈਨੂੰ ਵੀ ਪਤਾ ਲੱਗਿਆ ਜਾਂ ਤੁਸੀਂ ਮੇਰੀ ਬਿਨਾਂ ਕੈਮਰੇ ਤੋਂ ਵੀ ਮੇਰੀ ਨਿਗਾਹ 'ਚ ਕਰਾਇਓ, ਜਿੱਥੇ ਵੀ ਮੈਂ ਲੜਾਈ ਲੜ ਸਕਦਾ ਉਹ ਜ਼ਰੂਰ ਲੈ ਕੇ ਦਿਓ। ਕੀ ਨਾਂ ਤੁਹਾਡਾ ਜੀ? ਹਾਂਜੀ, ਕੀ ਲੱਗਦਾ ਸੀ ਤੁਹਾਡੇ ਜਿਹੜੇ ਸ਼ਹੀਦ ਹੋਏ ਆਪਣੇ ਜਵਾਨ, ਤੁਹਾਨੂੰ ਕਿੰਨੇ ਵਜੇ ਪਤਾ ਲੱਗਾ? ਸਾਢੇ 11 ਵਜੇ ਪਤਾ ਲੱਗਾ ਜੀ। ਸਾਢੇ 11 ਵਜੇ ਤੁਹਾਡੀ ਲਾਸਟ ਗੱਲ ਕਦੋਂ ਹੋਈ ਸੀ ਇਹਦੇ ਨਾਲ? ਰਾਤ ਨੂੰ ਹੋਈ ਸੀ ਜੀ, ਸਾਢੇ 10-11 ਵਜੇ। ਨਹੀਂ, ਲਾਸਟ ਗੱਲ ਜਿਹੜੇ ਸ਼ਹੀਦ ਹੋਏ ਨੇ ਆਪਣੇ ਜਵਾਨ, ਉਹਨਾਂ ਨੇ ਲਾਸਟ ਗੱਲ ਤੁਹਾਡੀ ਕਦੋਂ? ਰਾਤ ਨੂੰ 10:30 ਵਜੇ ਵਟਸਐਪ ਤੇ ਹੋਈ ਸੀ ਜੀ, ਹਾਂ ਚੈਟ ਹੋਣ ਦੀ ਗੱਲ ਹੋਈ ਸੀ। ਕੀ ਗੱਲਬਾਤ ਹੋਈ ਸੀ? ਅੰਜ ਵੈਸੇ ਹੀ ਕਿਹਾ ਠੀਕ ਠਾਕ। ਲਾਸਟ ਛੁੱਟੀ ਕਦੋਂ ਆਇਆ ਇੱਥੇ? ਸਾਢੇ 3 ਮਹੀਨੇ ਹੋਏ ਜੀ, 16 ਤਰੀਕ ਨੂੰ ਆਉਣਾ ਸੀ ਜੀ, ਫਿਰ ਉਹਨਾਂ ਨੇ 25 ਤਰੀਕ ਛੁੱਟੀ ਕਰਤੀ।